जिहड़े इन्होंने भाई नाल मान सम्मान नाल काम किया है वो हुण भी नाल है ऐ नहीं भी जो नहीं है तो मान साहब उन्होंने हुण भी उन्हें प्यार कर दे। मेरे कहने पर बोले तू छड़ दे कंजर खाना भी ना गा डोड़की डड़की ना जा दिल दम मिला है कुछ ते करो सजन तो मकू ना दे वास्ते तुम खुदा दे वास्ते इंज ना करो सजन लाई बेकदरा नाल यारी लाई बेकदरा नाल यारी के टुटगी तड़क करके के टुटगी तड़क। कोरोना वायरस का खतरा जिहड़ा हजे भी बरकरार हैगा पंजाब दे विच लगातार कोरोना वायरस के मरीज जिहड़े आ वधदे जा रहे हैं। इस वायरस करके कलाकार जिहड़े आपणे आपणे घरे बैठे ते जिहड़े म्यूजिशियन हैगे आ वड्डे कलाकार नाल जांदे आ वह भी कितने ना कितने अज्ज इस महामारी के चलते घर च ही बैठे हैं। अज्ज तुहानूं जिस शख्सियत नाल असीं मिलाउण जा रहे हैं वह बड़ी मशहूर है ते पंजाब दा मान जिन्हां नूं कहा जांदा देशां विदेशां तक उहनां दे गाने लोग सुणदे आ अखाड़े सुणदे आ। गुरदास मान साहब दी असीं गल कर रहे हैं उहनां दा पुराना सब तो पुराना जिहड़ा कलाकार साथी साढ़े नाल है इस वक्त जिन्हों की भोला बठिंडे वाला दे नाम नाल जाना जाता तो अक्सर गुरदास मान साहब भी जिहड़ा स्टेजां तो भोले की ढोलकी बजाते गल्लां करते हैं जो भी नाम हुंदा तां दस्सिया जांदा कि यह भोला उन्हां दा पुराना साथी हैगा तो पिछले 40 साल तो भोला बठिंडे वाला जिहड़ा कि गुरदास मान साहब दे नाल प्रोग्राम अटेंड कर रहा उन्हां दे यूशन हैगे गल करते हैं उन्होंने भोला जी स्वागत है थोड़ा डेली पोस्ट पंजाबी दे विच। कोरोना वायरस चलता पाया कलाकार घर च है तो भोला बठिंडे वाला गुरदास मान साहब का साथी पुराना किस तरह टाइम बतीत हो रहा है? टाइम तो ठीक हो रहा जी लेकिन लॉकडाउन तो बाद कम सारा ना कि जिन्हें भी कलाकार सारा अपसैट हो गया जिन्हें भी चाहे कोई भी है चाहे मान साहब तो है असं उन्होंने ही जुड़े हुए हैं बाकी होर कलाकार जिन्हें अपने पंजाब के जिन्होंने कह दिए नामी कलाकार उन्होंने म्यूजिशियन वो भी सको कि जो कट होगा तो फिर कलाकार ता ही गा सकता उस तो बगैर ना असी जा सकते हैं ना कलाकार गा सकता कोई ये कोई परमात्मा की ऐसी कोई बस बरकत होनी चाहिए कि साढ़े प्रोग्राम चल पैन जिहड़े भी कलाकार बेचारे म्यूजिशियन घर बैठे जिन्हों का कोई रोटी रोजी का कोई रुजगार नहीं जिन्होंने ऐ नहीं पता किसान को ले जाऊगा कि नहीं ले जाऊगा क्योंकि वो तो इस हिस्से से बैठे है भी चाहे कोई भी है चाहे ढोलक मास्टर चाहे म्यूजिशियन तबला मास्टर चाहे हारमोनियम मास्टर कोई भी की बोल ला लो अपना सारे भंडे जी बहुत कलाकार है भी जिन्होंने कोई कलाकार कि लग्या है कि जाता गुरिंदर बनला जसविंदर बनला कोई किसी ना सारे मतलब कलाकार अपने भंडे के भी बहुत नामी कलाकार है तो उन्होंने बेचारे मिशन भी घर बैठे आपके भी लॉकडाउन च मतलब उन्होंने आप जो कह दिए भी उन्होंने जो म्यूजिशियन है वह भी सूँ एक दूजे फोन करते भोला जी किमें मतलब भी असं तो आप घर बैठे भी ठीक है साड़ी एक मान साहब हैल्प कर रहे हैं जो भी है असं उन्होंने दे नहीं दे सकते पर उन्होंने कलाकारों चाहिए है भी उन्होंने भी हैल्प कर जोड़े दूसरे म्यूजिशियन है सारे पिंड चाहे कोई भी मैं ना नहीं लैना चाहता हूँ अपना ना ला बहुत समा लग जू कह मतलब ये भी असी अरदास करते हैं वाहगुरु अगे परमात्मा अगे भी साढ़े कलाकार जो म्यूजिशियन है उन्होंने रुजगार रुजगार चल पे असं तो साढ़े तो यही दुआ है। काफ़ी लंबा वक्त हो गया थोनू 40 साल के करीब तुसीं दस्सिया कि मान साहब के नाल ही स्टेजां दे उत्ते परफॉर्म कर रहे हो लास्ट प्रोग्राम कदों होया सी लॉकडाउन तो पहले? साडा जी लास्ट शो सीगा एक तो सीगा पंजाबी यूनिवर्सिटी चंडीगढ़ पंजाब यूनिवर्सिटी चंडीगढ़ बहुत साल बाद 27 साल बाद शो किया मान साहब नाल उन्होंने पंजाबी यूनिवर्सिटी पंजाब यूनिवर्सिटी भेजे सब उस तो बाद लास्ट साल शो सीगा दिल्ली वो सीगा निजामुद्दीन दे जिहड़ा कि बाबा जी का बहुत बड़ी महान जगह जिते सारा शो है उस तो फिर ये लॉकडाउन लग गया और उस तो बाद मान साहब की तुसी गल कर रहे थे बड़ा लंबा थोड़ा अक्सर वो नाम स्टेजा तो जो थोड़ा नाम लिया जाता है बहुत स्रोते बहुत बैठे होंगे है जेडे सुनने वाले मान साहब नू जो स्टेज तो नाम लिया जाता है कि भोला
ਇਹ ਹੈ ਮੇਰਾ ਪੁਰਾਣਾ ਸਾਥੀ, ਕਿੰਨਾ ਮਾਣ ਮਹਿਸੂਸ ਹੁੰਦਾ ਤੇ ਉਹ ਸਾਨੂੰ ਤਾਂ ਇੰਨੇ ਮਿਸਾਲ ਜੇ ਮੇਰਾ ਨਾਂ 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 ਲੈਣਾ ਨਾ ਮੈਂ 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 ਕਹਿਣਾ ਬਾਈ ਜੀ ਨੂੰ ਤੁਸੀਂ ਮੇਰਾ ਨਾਂ ਨਹੀਂ ਲਿਆ ਜੀ, ਜਾਂ ਸਾਡੇ ਕੁਛ ਹੇਠ ਜਿਹੜੇ ਕੈਦੀ ਸਾਹਿਬ ਜਗਦੀਸ਼ ਕੈਦੀ ਜੀ ਜਿਹੜੇ ਮੇਰੇ ਨਾਲ ਮਖੌਲ ਕਰਦੇ ਰਹਿੰਦੇ ਆ ਛੇੜਦੇ, ਜਿਹਨੂੰ ਕਹਿੰਦੇ ਵੀ ਹਾਸੀ ਮਜ਼ਾਕ, ਮਾਨ ਸਾਹਿਬ ਵੀ ਮੇਰੇ ਨਾਲ ਹਾਸੀ ਮਜ਼ਾਕ ਕਰਦੇ ਰਹਿੰਦੇ ਆ ਜਾਂ ਕੋਈ ਕਮੇਡੀ ਕਰਦੇ ਆ ਉਹ ਮੇਰੇ ਨਾਲ ਹੀ ਕਰਦੇ ਆ, ਜੇ ਮੇਰਾ ਨਾਂ ਨਾ ਲੈਣਾ ਮੈਂ ਕਹਿੰਦਾ ਬਾਈ ਤੁਸੀਂ ਅੱਜ ਮੇਰਾ ਨਾਂ ਨਹੀਂ ਲਿਆ, ਕਹਿੰਦੇ ਭੋਲੇ ਭੁੱਲ ਗਿਆ, ਜਾਣੀ ਹਾਸੀ ਮਜ਼ਾਕ ਇੱਕ ਬਹੁਤ ਹਰਸੀ। ਮੈਂ ਤੁਹਾਡਾ ਅਮਿਤ ਜੀ ਮੈਂ ਬਹੁਤ ਵੱਡੀ ਗੱਲ ਕਰੂੰਗਾ, ਅਸੀਂ ਸਨ 82 ਪਹਿਲੀ ਵਾਰ ਗਏ, ਮੇਰਾ ਪਾਸਪੋਰਟ ਨਹੀਂ ਬਣਿਆ ਸੀਗਾ, ਮੈਨੂੰ ਫੋਨ ਕੀਤਾ ਮੇਰੇ ਬਜ਼ੁਰਗ ਜੀ ਹੁੰਦੇ ਸੀ ਅਤੇ ਕਹਿੰਦੇ ਬਾਈ ਜੀ ਕਹਿੰਦੇ ਭੋਲੇ ਹਾਂ, ਕਹਿੰਦੇ ਫਿਰ ਤੂੰ ਬਾਹਰ ਜਾਣੇ ਨਾਲ, ਮੈਂ ਕਿਹਾ ਜੀ ਤੁਹਾਡਾ ਸਤਵੰਜ ਜੀ ਮੈਂ ਤਾਂ ਨਾਲ ਹੀ ਹੁੰਦੇ, ਮੈਂ ਮਾਤਾ ਪਿਤਾ ਜੀ ਦੇ ਯਾਦ ਲਈ ਅਤੇ ਮੇਰੇ ਬਜ਼ੁਰਗ ਨੇ ਕਿਹਾ ਬੇਟੇ ਤੂੰ ਜਾ ਫਿਰ ਅਤੇ ਤੈਨੂੰ ਬਾਈ ਜੀ ਕਹਿੰਦੇ ਆ ਫਿਰ ਤੂੰ ਜਾ। ਮੇਰਾ ਜੀ ਇੱਕ ਦਿਨ 'ਚ ਪਾਸਪੋਰਟ ਬਣਿਆ ਜੀ ਨਾਲੋਂ ਸਾਹਿਬ, ਜਿਸ ਤਰ੍ਹਾਂ ਮੈਂ ਕਰ ਮੈਂ ਸਰਟੀਫਿਕੇਟ ਲੈ ਗਿਆ ਅਤੇ ਇੱਕ ਬਸ ਦੋ ਫੋਟੋਆਂ, ਉਦੋਂ ਸਾਰੇ ਸਰਦਾਰ ਭਗਤ ਸਿੰਘ ਜੀ ਹੁੰਦੇ ਸੀਗੇ ਡਾਇਰੈਕਟਰ, ਇਹ ਸੰਨ ਹੈਗੀ ਜੀ 79 ਦੀ 80 ਦੀ ਗੱਲ ਹੋਣੀ ਹੈ, 80 'ਚ ਸਾਡਾ ਇਹ ਮੇਰਾ ਜਾਣੀ ਕਿ ਪਾਸਪੋਰਟ ਬਣ ਗਿਆ ਇੱਕ ਦਿਨ 'ਚ। ਉਹ ਪਾਸਪੋਰਟ ਨਾਲ ਲਾਇਆ ਜੀ ਅਮਿਤ ਜੀ ਅਤੇ ਸਾਡੇ ਸਾਰਿਆਂ ਦਾ ਪਾਸਪੋਰਟ ਜਾਣੀ ਕਿ ਵੀਜ਼ਾ ਲੱਗ ਗਏ। ਪਹਿਲਾਂ ਕਿਹੜੇ ਸਭ ਤੋਂ ਪਹਿਲਾਂ ਕਿਹੜੇ ਮੁਲਕ ਗਏ ਸੀ ਅਤੇ ਕਿੰਨੇ ਮੁਲਕਾਂ ਜਾ ਚੁੱਕੇ? ਅਸੀਂ ਸੰਨ 82 'ਚ ਪਹਿਲੀ ਵਾਰ ਕੈਨੇਡਾ ਅਤੇ ਫਿਰ ਇੰਗਲੈਂਡ, ਫਿਰ ਅਸੀਂ ਬਾਅਦ 'ਚ ਅਮਰੀਕਾ ਕੈਨੇਡਾ ਜਾਣੀ ਕਿ ਫਿਰ ਚੱਲ ਚੱਲ ਸੀਗਾ। ਫਿਰ ਅਸੀਂ 82 ਤੋਂ ਬਾਅਦ ਫਿਰ 84 'ਚ ਗਏ ਜਦੋਂ ਦੰਗੇ ਹੋਏ, ਅਤੇ ਫਿਰ ਉਸ ਤੋਂ ਫਿਰ 86 'ਚ ਗਏ, ਜਾਣੀ ਕਿ ਫਿਰ ਆਲ ਵਰਲਡ ਜਾਣੀ ਕਿ ਕਦੀ ਕਿੱਥੇ ਟੂਰ ਆ ਜਾਂਦਾ ਸੀ। ਵਿਸਾਖੀ ਦਾ ਜਿਵੇਂ ਉਹ ਸਾਡਾ ਬਾਹਰ ਹੀ ਹੁੰਦਾ ਸੀ ਵਿਸਾਖੀ ਆ ਅਪ੍ਰੈਲ 'ਚ, ਬਾਕੀ ਜਿਹੜੇ ਕੈਨੇਡਾ ਅਮਰੀਕਾ ਚੱਲਦੇ ਰਹਿੰਦੇ ਸੀ। ਹੁਣ ਮਾਨ ਸਾਹਿਬ ਨੇ ਬੜੇ ਮੁਲਕ ਘੁਮਾਏ ਆ ਤੁਹਾਨੂੰ, ਭੋਲਾ ਬਠਿੰਡੇ ਵਾਲਾ ਜੀ, ਅਤੇ ਇੱਕ ਬਿਲਕੁਲ ਭੋਲਾ ਜੀ ਇੱਕ ਚੀਜ਼ ਅਸੀਂ ਹੋਰ ਜਾਣਨਾ ਚਾਹਾਂਗੇ, ਹੁਣ ਕਰੋਨਾ ਵਾਇਰਸ ਚੱਲਦਾ ਪਿਆ, ਬਹੁਤ ਕਲਾਕਾਰ ਹੈ ਘਰਾਂ 'ਚ ਹੀ ਬੈਠੇ ਆ, ਮਜੀਸ਼ੀਅਨ ਜਿਵੇਂ ਤੁਸੀਂ ਕਿਹਾ ਘਰਾਂ 'ਚ ਬੈਠੇ ਆ, ਮਾਨ ਸਾਹਿਬ ਤੁਹਾਡੀ ਸਾਰਿਆਂ ਦੀ ਮਦਦ ਕਰ ਰਹੇ ਹੈ, ਮਦਦ ਕਿਸ ਤਰੀਕੇ ਦੀ ਮਦਦ? ਹਰ ਤਰ੍ਹਾਂ ਦੀ ਵੀ, ਹਰ ਤਰ੍ਹਾਂ ਦੀ, ਮਤਲਬ ਜੀ ਕੋਈ ਸਾਨੂੰ ਕੋਈ ਕਮੀ ਨਹੀਂ ਆਉਣ ਦਿੰਦੇ ਕਿਸੇ ਚੀਜ਼ ਦੀ। ਹੁਣ ਆਪਾਂ ਕਹਿੰਦੇ ਹਾਂ ਕੋਈ ਪੈਸੇ ਦੀ ਕਿਵੇਂ ਜਾਂ ਕਿਵੇਂ, ਕੋਈ ਕਹਿੰਦੇ ਸਾਨੂੰ ਦੱਸੋ ਜੀ ਕਿੰਨੇ ਪੈਸੇ ਭੇਜਦੇ, ਮੈਂ ਕਹਿੰਦਾ ਜੀ ਅਸੀਂ ਇਹ ਨਹੀਂ ਮੋਸਲੇ, ਸਾਡੀ ਹੈਲਪ ਕਰ ਰਹੇ ਬਸ, ਸਾਨੂੰ ਆਪਦਾ ਉਹ ਸਾਨੂੰ ਆਪਦੇ ਜਿੰਨੇ ਸਾਡੇ ਮਜੀਸ਼ੀਅਨ ਆ ਇਸ ਟਾਈਮ ਜੀ 8-9 ਜਿਹੜੇ ਮਜੀਸ਼ੀਅਨ ਆ, ਜਿਵੇਂ ਮਨੋਜ ਆ ਮੁੰਡਾ ਪਟਿਆਲੇ ਤੋਂ, ਸੋਨੀ ਪਟਿਆਲੇ ਤੋਂ ਤਬਲਾ ਵਜਾਉਂਦਾ, ਜਿਵੇਂ ਪਰਮ ਸਾਡੇ ਪਰਮ ਜੀ ਉਹ ਸਾਡੇ ਅਨਾਊਂਸਰ ਹੈ, ਫਿਰ ਸਾਡੇ ਕਈ ਮੁੰਡੇ ਹੋਰ ਹੈ, ਰਾਜੂ ਹੈ ਜਿਹੜੇ ਨਵੇਂ ਬੰਦੇ ਹੁਣ ਹੈ, ਤੁਲਸੀ ਜੀ ਸਰਸੇ ਤੋਂ ਕੀਬੋਰਡ ਵਜਾਉਂਦੇ ਹੈ, ਫਿਰ ਸਾਡੇ ਵਿੱਕੀ ਆ ਮੁੰਡਾ ਐਕਟਿਵ ਬੈਡ ਵਜਾਉਂਦਾ, ਫਿਰ ਆਪਣੇ ਸੋਨ ਇੱਕ ਮੁੰਡਾ ਲੱਕੀ ਹੈ ਮੰਡੋਲੀ ਵਜਾਉਂਦੀ, ਜਿਹਨੀ ਕਿ ਹੁਣ ਜਿਹੜੇ ਸਾਡੇ ਨਾਲ ਜਿਹੜੇ ਪਹਿਲਾਂ ਵੀ ਚੱਲ ਰਹੇ ਉਹ ਵੀ ਬਾਈ ਜੀ ਨਾਲ ਹੀ ਹੈ, ਇਸ ਟਾਈਮ ਨਾਲ ਹੀ ਹੈ। ਇੱਕ ਆਪਣੇ ਸ਼ੇਰੂ ਹੁੰਦਾ ਸੀ, ਸ਼ਾਇਦ ਤੁਸੀਂ ਨਾਂ ਸੁਣਿਆ ਹੋਊਗਾ ਡਰਮ 'ਤੇ, ਉਹ ਪਿੱਛੇ ਜਾਣ ਉਹ ਪੂਰਾ ਹੋ ਗਿਆ, ਅਤੇ ਉਹ ਵੀ ਸਾਡਾ ਨਾਲ ਸੀਗਾ ਬਠਿੰਡੇ ਤੋਂ, ਸੰਜੋਤ ਸੀ ਸਾਡਾ, ਫਿਰ ਇੱਕ ਜੱਸੀ ਸੀ ਸਾਡੇ ਨਾਲ ਗਿਟਾਰ 'ਤੇ, ਜਾਣੀ ਕਿ ਜਿਹੜੇ ਇਹਨਾਂ ਨੇ ਬਾਈ ਨਾਲ ਮਾਨ ਸਾਹਿਬ ਨਾਲ ਕੰਮ ਕੀਤਾ ਉਹ ਹੁਣ ਵੀ ਨਾਲ ਹੈ, ਐਂ ਨਹੀਂ ਵੀ ਜੇ ਉਹ ਨਹੀਂ ਹੈ ਤਾਂ ਮਾਨ ਸਾਹਿਬ ਉਹਨਾਂ ਨੂੰ ਹੁਣ ਵੀ ਉਹਨਾਂ ਪਿਆ ਕਰਦੇ, ਐਂ ਨਹੀਂ ਵੀ ਜੇ ਉਹ ਵੀ ਚਲੋ ਸਾਡੇ ਕੈਦੀ ਸਾਹਿਬ ਸੀਗਾ ਉਹ ਢਿੱਲੇ ਰਹਿਣ ਲੱਗ ਗਏ, ਹੁਣ ਜਗਦੀਸ਼ ਕੈਦੀ ਜੀ ਜਿਹੜੇ ਸਾਡੇ ਨਾਲ ਕਮੇਡੀ ਕਰਦੇ ਜਾਂ ਮੇਰੇ ਨਾਲ ਉਹ ਹੁਣ ਥੋੜ੍ਹਾ ਜਿਹਾ ਅੱਖਾਂ ਕਰਕੇ ਅਪਸੈੱਟ ਹੈ, ਅਤੇ ਇੱਕ ਲੜਕਾ ਸੀ ਉਹ ਵਿਚਾਰੇ ਪੂਰਾ ਹੋ ਗਿਆ ਸੀ, ਉਹ ਅਪਸੈੱਟ ਹੋ ਗਏ, ਮਤਲਬ ਹੁਣ ਸਾਡੇ ਨਾਲ ਨਹੀਂ ਹੈ, ਹੁਣ ਸਾਡੇ ਨਾਲ ਪਰਮ ਜੀ ਹੈ ਜੀਰਕਪੁਰ ਤੋਂ, ਬੜੇ ਅੱਛੇ ਵਧੀਆ। ਬਾਕੀ ਸਾਡੇ ਮੇਨ ਸਾਡੇ ਜਿਵੇਂ ਕਹਿ ਦਈਏ ਭਾਬੀ ਜੀ ਮਨਜੀਤ ਭਾਬੀ ਜੀ, ਸਾਨੂੰ ਆਪਣੂ ਸਾਡੇ ਪਰਿਵਾਰ ਸਮਝਦੇ ਸਾਰਿਆਂ ਨੂੰ। ਮਾਨ ਸਾਹਿਬ ਨਾਲ ਗੱਲਬਾਤ ਹੁੰਦੀ ਰਹਿੰਦੀ ਹੈ ਤੁਹਾਡੀ ਫੋਨ? ਉਹ ਪੁੱਛੀ ਰਹਿੰਦੀ ਹੈ ਵੀ ਹਾਂ ਵੀ ਭਾਈ ਸਾਰੇ ਠੀਕ ਹੋ? ਹਾਂਜੀ ਭਾਬੀ ਜੀ ਪੁੱਛਦੇ, ਹਾਂ ਭੋਲੇ ਵੀ ਸਾਰੇ ਠੀਕ, ਮੈਂ ਠੀਕ ਠਾਕ, ਬਿਲਕੁਲ ਜੀ ਕੋਈ ਐਸੀ ਗੱਲਬਾਤ ਨਹੀਂ, ਜਾਣੀ ਕਿ ਉਹਨਾਂ ਵੱਲੋਂ ਸਾਨੂੰ ਕੋਈ ਕਮੀ ਨਹੀਂ, ਬਸ ਗੱਲ ਖਤਮ। ਵੀ ਕਿਵੇਂ ਕਹਿ ਦਈਏ ਜੀ, ਉਹ ਤਾਂ ਕੋਈ ਰੇਹੜੀ ਲਾਉਣ ਲੱਗ ਗਿਆ ਇੱਥੇ, ਕੋਈ ਹੋਰ ਉਹਨਾਂ ਦਾ ਹੁਣ ਕੋਈ ਉਹਨਾਂ ਦਾ ਬਿਜ਼ਨਸ ਜਿਹੜੇ ਹੁਣ ਕਲਾਕਾਰ ਆ ਉਹਨਾਂ ਦਾ ਕੋਈ ਬਿਜ਼ਨਸ ਨਹੀਂ ਹੈ। ਹੁਣ ਮੇਰੇ ਕੋਲ ਸਕੂਲ ਕਾਲਜ ਵੀ ਜਾਂਦਾ ਮੈਂ, ਗਿੱਧਾ ਵੀ ਕਰਾਉਣੇ ਕੁੜੀਆਂ ਦਾ, ਉਹਨਾਂ ਚਿਰ ਮੈਨੂੰ ਗਿੱਧਾ ਕਰਾਉਂਦੇ ਨਹੀਂ ਹੋ ਗਿਆ, ਉਹਨਾਂ ਚਿਰ ਮੈਨੂੰ ਜਗਰਾਤੇ ਕਰਦੇ ਨਹੀਂ ਹੋ ਗਿਆ, ਉਹਨਾਂ ਚਿਰ ਹੀ ਗੁਰਦਾਸ ਮਾਨ ਜਿਹਨਾਂ ਨੂੰ ਹੋ ਗਏ, 40-40 ਮੈਨੂੰ ਗਿੱਧਾ ਕਰਾਉਂਦੇ ਨੇ ਹੋ ਗਏ ਕੁੜੀਆਂ ਨੂੰ, ਅਤੇ 40-40 ਜਾਗਰਨ ਕਰਦੇ ਨੇ ਹੋ ਗਿਆ। ਪੁਰਾਣਾ ਸ਼ਹਿਰ ਮੇਰਾ ਅੱਡਾ ਵਾਲੀ ਮੰਡੀ ਹੈ, ਅਤੇ ਜਿਹੜਾ ਮੇਰਾ ਜਨਮ ਹੈ ਉਹ ਸੀਗਾ ਮੰਡੀ ਕਾਲਿਆਂ ਵਾਲੀ, ਡੱਬਾੜੀ ਦੇ ਬਾਅਦ ਫਿਰ ਅਸੀਂ ਗਿੱਦੜਵਾ ਗਏ ਜੀ, ਗਿੱਦੜਵਾ ਸਾਡੀ ਮੁਲਾਕਾਤ ਹੋਈ ਮਾਨ ਸਾਹਿਬ ਨਾਲ, ਹਾਕਮ ਸੂਫੀ ਜੀ ਨਾਲ ਮੁਲਾਕਾਤ ਹੋਈ, ਸਾਡਾ ਐਸਾ ਪਿਆਰ ਬਣ ਗਿਆ। ਸਾਡਾ ਕੰਮ ਸੀ ਜੀ ਨੇਤਾ ਜੀ ਗੱਲਾਂ, ਉਸ ਮੇਰੇ ਬ੍ਰਦਰ ਗੱਲਾਂ ਉਸਦਾ ਕੰਮ ਕਰਦੇ, ਮੇਰੇ ਕਹਿੰਦੇ ਜੀ ਬ੍ਰਦਰ ਇਹ ਭੋਲੇ ਤੂੰ ਛੱਡ ਦੇ, ਇਹ ਕੰਜਾ ਖਾਣਾ ਵੀ ਨਾ ਗਾ, ਡੋੜਗੀ ਡੜਗੀ ਨਾ ਵਜਾ, ਤੂੰ ਆਪਦਾ ਪੜ੍ਹ,
ਮੈਂ ਜੀ ਮੇਰਾ ਉਹ ਰਜੇਵਾਂ ਸੀਗਾ ਉਹ ਇੱਧਰ ਹੀ ਲੱਗਿਆ ਰਸਮੀਰ ਕੱਲੀ ਸਿੱਖਿਆ ਸੁੱਖਿਆ ਕਿਸ਼ਤ ਨਹੀਂ ਇਹ ਸਿਰਫ ਪਰਮਾਤਮਾ ਹੀ ਦੇਣਾ ਅਤੇ ਜਿਵੇਂ ਕਹਿੰਦੀ ਨਾ ਆਪਾਂ ਜਿਵੇਂ ਸਕੂਲਾਂ ਦੀ ਵਜਾਦੀ ਝੁੜਕੀ ਹੈ ਟੇਬਲ 'ਤੇ ਵਜਾ ਦੀ ਚਾਰ ਚਾਰ ਗ੍ਰਾਮ ਡਿੱਬਾ ਪੀਪੇ ਆਉਂਦੇ ਸੀਗੇ ਡਾਲ ਦੇ ਘਿਓ ਦੇ ਕਈਆਂ ਨੇ ਨਹੀਂ ਦੇਖਿਆ ਹੁਣ ਉਹ ਵੀ ਆਉਂਦੇ ਭੋਲਾ ਜੀ ਕਾਫੀ ਲੰਬਾ ਵਕਤ ਹੋ ਗਿਆ ਸਾਰੇ ਤੁਹਾਨੂੰ ਜਾਣਦੇ ਵੀ ਹੈਗੇ ਸਿੰਗਰ ਅਸੀਂ ਚਾਹਵਾਂਗੇ ਕੋਈ ਖਾਸ ਚੀਜ਼ ਵਜਾ ਕੇ ਦੱਸੋ ਮਾਨ ਸਾਹਿਬ ਦੀ ਜਿਹੜੀ ਫੇਵਰ ਜਦੋਂ ਢੋਲਕੀ ਥੋੜਾ ਕੰਬੀਨੇਸ਼ਨ ਹੁੰਦਾ ਉਹ ਚੀਜ਼ ਸਾਨੂੰ ਸਾਡੇ ਡੇਲੀ ਪੋਸਟ ਪੰਜਾਬੀ ਦੇ ਦਰਸ਼ਕ ਇੱਕ ਵਾਰੀ ਜ਼ਰੂਰ ਦਿਖਾਓ ਉਹ ਸਾਡਾ ਜੀ ਅਮਿਤ ਜੀ ਉਹ ਗੱਲ ਇਹ ਹੈ ਵੀ ਸਾਡਾ ਇੱਕ ਸ਼ੋਅ ਸੀਗਾ ਵਿਕਟੋਰੀਆ ਕੈਨੇਡਾ 'ਚ ਵਿਕਟੋਰੀਆ ਛੋਟਾ ਜਿਹਾ ਹਾਲ ਸੀ ਸਿਨੇਮਾ ਹਾਲ ਸੀਗਾ ਅਤੇ ਮੈਂ ਇਕੱਲਾ ਢੋਲਕਦੇ ਸੀ ਮਾਨ ਸਾਹਿਬ ਗਾ ਰਹੇ ਹੈ ਜਿਹੜੀ ਤੁਹਾਨੂੰ ਗੱਲ ਦੱਸੀ ਦਿਲ ਦਾ ਮਾਮਲਾ ਗਾਉਂਦੇ ਮੈਂ ਕੁਰਸੀ 'ਤੇ ਬੈਠਾ ਕਰਕੇ ਜੀ ਅਤੇ ਮੈਂ ਜਦੋਂ ਕੁਰਸੀ 'ਤੇ ਬੈਠਾ ਅਤੇ ਮਾਨ ਸਾਹਿਬ ਗਾ ਰਹੇ ਸੀ ਦਿਲ ਦਮ ਮਿਲਾ ਹੈ ਕੁਛ ਤੇ ਕਰੋ ਸਜਨ ਤੋਮ ਖੁਦਾ ਦੇ ਵਾਸਤੇ ਇੰਜ ਨਾ ਕਰੋ ਸਜਨ ਦਿਲ ਜਦੋਂ ਮੈਂ ਦਿਲ ਮਾਰਿਆ ਤੋੜਾ ਤਾਂ ਮੈਂ ਥੱਲੇ ਜਾ ਡਿੱਗ ਪਿਆ ਜੀ ਮੈਂ ਤਾਂ ਜਦੋਂ ਬਾਈ ਨੇ ਕਹੀ ਦਿਲ ਅਤੇ ਭੋਲਾ ਉਹ ਕਹਿੰਦਾ ਭੋਲਾ ਕਿੱਧਰ ਗਿਆ ਅਤੇ ਮੈਂ ਠੁੱਲ ਢੁੱਲ ਕੇ ਚੱਕੀ ਆਵਾਜ਼ਾਂ ਕਰਕੇ ਉਹ ਮਿਤ ਜੀ ਉਹ ਜਿਹੜਾ ਸਾਡਾ ਸ਼ੋਅ ਸੀਗਾ ਦੁਨੀਆ ਦਾ ਹੱਸੀ ਇੰਨੀ ਕਹਿੰਦੇ ਭੋਲਾ ਕਹਿੰਦੇ ਭੋਲਾ ਥੱਲੋਂ ਆ ਰਿਹਾ ਜੀ ਜਾਣੀ ਕਿ ਬਾਈ ਜੀ ਵੀ ਦੱਸ ਦਿੰਦੇ ਵੀ ਉਹ ਸਾਡਾ ਇੰਨਾ ਪਿਆਰ ਹੈ ਇੱਕ ਗਾਣਾ ਟੁੱਟ ਕੇ ਤੜਾਕ ਕਰਕੇ ਟੁੱਟ ਕੇ ਉਹ 'ਚ ਵੀ ਤੋੜਾ ਇਹੀ ਆਉਂਦਾ ਲਾਈ ਬੇਕਦਰਾਂ ਨਾਲ ਯਾਰੀ ਲਈ ਬੇਕਦਰਾਂ ਨਾਲ ਯਾਰੀ ਕਿ ਟੁੱਟੇਗੀ ਤੜਕ ਕਰਕੇ ਇਹ ਟੁੱਟੇਗੀ ਤੜਕ ਮੈਂ ਹੱਥ ਬਣਾ ਲੈਂਦਾ ਸੀਗਾ ਉਦੋਂ ਮਾਨ ਸਾਹਿਬ ਨੇ ਪਹਿਲੀ ਵਾਰੀ ਆਪਣੇ ਰਜਿੰਦਰਾ ਕਾਲਜ ਇਹ ਗਾਣਾ ਗਾਇਆ ਅਤੇ ਮੈਂ ਢੋਲਕ ਵਜਾਈ ਉੱਥੇ ਆਹ ਟੁੱਟ ਕੇ ਤੜਕ ਉਦੋਂ ਮੈਂ ਗਿੱਧਾ ਕਰਾ ਰਿਹਾ ਸੀ ਲੜਕਿਆਂ ਦਾ ਸਾਡੇ ਮੈਡਮ ਗਿਆਨ ਕੌਰ ਜਿਹਨਾਂ ਕੋਲ ਮੈਂ ਗਿੱਧੇ ਦੀ ਇਹ ਤਰੀਮ ਹਾਸਿਲ ਕੀਤੀ ਉਸ ਤੋਂ ਬਾਅਦ ਫਿਰ ਚੱਲ ਸੁਚੱਲ ਕਿੰਨੀਆਂ ਟੀਮਾਂ ਜਿਤਾਈਆਂ ਗਿੱਧੇ ਦੀਆਂ ਮੈਂ ਵਰਿੰਦਰਾ ਕਾਲਜ ਫਸਟ ਸੈਕਿੰਡ ਆਉਂਦਾ ਸੀ ਆਪਣਾ ਵਰਿੰਦਰਾ ਕਾਲਜ ਫਿਰ ਮਾਤਾ ਸਾਹਿਬ ਕਾਲਜ ਤਲਵੰਡੀ ਸਾਬੋ ਫਿਰ ਆਪਣਾ ਛਾਪਿਆਂ ਵਾਲੀ ਕਾਲਜ ਜਾਣੀ ਕਿ ਸਾਰੇ ਕਾਲਜ ਆਪਾਂ ਗਿੱਧਾ ਫਿਰ ਮੈਂ ਹੌਲੀ ਗਿੱਧੇ ਦੀ ਟ੍ਰੇਨਿੰਗ ਦੇਣ ਲੱਗ ਗਿਆ ਗਿੱਧੇ ਦੀ ਕੁੜੀਆਂ ਨੂੰ ਸਿਖਾਉਣ ਲੱਗ ਗਏ ਸਟੂਡੈਂਟ ਕੁੜੀਆਂ ਮੇਰੀਆਂ ਕਿਤੇ ਬੈਠੀ ਹੈ ਇੰਗਲੈਂਡ ਚਲੀ ਗਈ ਕੈਨੇਡਾ ਚਲੀ ਗਈ ਅਮਰੀਕਾ ਚਲੀ ਗਈ ਹੁਣ ਵੀ ਉਹ ਯਾਦ ਰੱਖ ਮੇਰੇ ਸਟੂਡੈਂਟ ਵੀ ਹੈਗੇ ਗਿੱਧੇ ਦੇ ਜਾਣੀ ਕਿ ਬਾਕੀ ਇਸ ਟਾਈਮ ਹੁਣ ਜਿਹੜਾ ਆਸ਼ੀਰਵਾਦ ਹੈ ਉਹ ਮਾਨ ਸਾਹਿਬ ਦੇ ਗੁਰਦਾਸ ਮਾਨ ਜੀ ਦਾ ਆਸ਼ੀਰਵਾਦ ਮਿਲਿਆ ਉਹਨਾਂ ਦਾ ਮੈਂ ਦੇਣਾ ਨਹੀਂ ਦੇ ਸਕਦਾ ਮੇਰੀ ਤਾਂ ਸਿਰਫ ਇਹੀ ਉਡੀਕ ਹੋ ਰਹੀ ਹੈ ਕਿ ਕਦੋਂ ਜਿਹੜਾ ਮਾਹੌਲ ਹੈ ਇਹ ਮਹਾਮਾਰੀ ਜਿਹੜੀ ਖਤਮ ਹੋਵੇ ਤਾਂ ਜਿਹੜੇ ਕਾਰਨ ਖੁਸ਼ੀਆਂ ਮਨਾਈਏ ਉਵੇਂ ਜਿਵੇਂ ਅਸੀਂ ਮਿਲ ਲਈਏ ਸਾਈਂ ਜੀ ਦੇ ਨਕੋਦਰ ਇਹ ਕਿ ਸਾਈਂ ਦੇ ਜਿੱਥੇ ਸੀ ਗੱਲਬਾਤ ਨਹੀਂ ਹੋ ਸਕੀ ਹੁਣ ਸਾਈਂ ਦਾ ਮੇਲਾ ਸੀਗਾ ਬਾਈ ਜੀ ਨੇ ਫਿਰ ਲਾਈਵ ਜਾਣੀ ਕਿ ਉਹ ਕਰਤਾ ਉਸ ਤਰ੍ਹਾਂ ਵੀ ਅਸੀਂ ਕਹਿੰਦੇ ਵੀ ਅਰਦਾਸ ਕਰੀਏ ਵੀ ਸਾਈਂ ਜੀ ਅੱਗੇ ਜਾਂ ਮਹਾਰਾਣੀ ਪਰਮਾਤਮਾ ਅੱਗੇ ਵਾਹਿਗੁਰੂ ਅੱਗੇ ਵੀ ਸਾਡੇ ਉਸੇ ਤਰ੍ਹਾਂ ਫਿਰ ਮਿਲ ਲੱਗਣ ਅਤੇ ਫਿਰ ਸੋਚ ਲਈਏ ਇਸੇ ਤਰ੍ਹਾਂ ਅਸੀਂ ਫਿਰ ਸਾਜ ਵਜਾਈਏ ਬਸ ਸਾਡੀ ਤਾਂ ਇਹੀ ਦੁਆ ਹੈ ਪਰਮਾਤਮਾ ਅੱਗੇ ਧੰਨਵਾਦ ਜੀ ਭੋਲਾ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਸਮਾਂ ਦੇਣ ਲਈ ਹਾਂ ਇੱਕ ਮੈਂ ਕਹੂੰਗਾ ਜੀ ਅਮੀ ਜੀ ਸਾਡੇ ਬਠਿੰਡੇ 'ਚ ਮੈਨੂੰ ਇੰਨਾ ਪਿਆਰ ਮਿਲਿਆ ਵੀ ਕੋਈ ਕਹਿੰਦੇ ਜੀ ਬਠਿੰਡੇ ਦੇ ਆਪਣੇ ਹੁਣ ਇੱਕ ਹੋਰ ਗੱਲ ਮੈਂ ਕਰਨੀ ਹੈ ਵੀ ਸਾਡੇ ਬਠਿੰਡੇ 'ਚ ਪੰਜ ਭੋਲੇ ਹੈ ਜੀ ਭੋਲਾ ਪੰਪਾਂ ਵਾਲਾ ਭੋਲਾ ਕੂਲਰਾਂ ਵਾਲਾ ਭੋਲਾ ਬਣੀ ਕਈ ਮੈਨੂੰ ਵੀਰਾਂ ਜੀ ਨੇ ਜਿਹੜੇ ਦੱਸਿਆ ਜਨਰੇਟਰਾਂ ਵਾਲਾ ਅਤੇ ਬੜੇ ਜਿੱਦਾਂ ਪੰਜ ਹੀ ਭੋਲੇ ਹੈ ਮੈਨੂੰ ਕਹਿੰਦੇ ਭੋਲਾ ਜੀ ਗੁਰਦਾਸ ਮਾਨ ਜੀ ਵਾਲੇ ਮੈਂ ਤੇ ਵੀਰਾ ਜੀ ਕੱਲ੍ਹ ਬੈਠੇ ਸੀ ਆਪਣੇ ਪ੍ਰੈਸ ਬੋਰਡਰ ਵੀਰਾ ਜੀ ਤੁਹਾਨੂੰ ਬਠਿੰਡਾ ਵਿੱਚ ਭੋਲਾ ਗੁਰਦਾਸ ਮਾਨ ਦੇ ਨਾਮ ਤੋਂ ਜਾਣਦੇ ਭੋਲਾ ਤੁਸੀਂ ਜਾਂਦੇ ਹੋ ਤਾਂ ਉਹ ਮਿਲਦੇ ਆ ਜੀ ਹੁਣ ਕੋਈ ਜਗਰਾਤਾ ਕਰਾਉਣ ਆ ਗਏ ਪੁੱਗ ਬੰਦੇ ਕਹਿੰਦੇ ਇਹਨਾਂ ਦੇ ਉਹ ਮੈਨੂੰ ਉਹਨਾਂ ਨੇ ਦੇਖਿਆ ਨਹੀਂ ਸੀ ਇਹ ਮੈਂ ਕੱਲ੍ਹ ਵੀਰੇ ਨੇ ਗੱਲ ਦੱਸੀ ਵੀਰਾ ਜੀ ਨੂੰ ਮੈਨੂੰ ਉਹਨਾਂ ਨੇ ਦੇਖਿਆ ਨਹੀਂ ਸੀ ਮੈਂ ਉਹ ਜਾਗਰਨ ਚੁਕਾਉਣਾ ਕਿਤੇ ਪਾਰਟੀ ਬਾਹਰੋਂ ਆਈ ਕਹਿੰਦੇ ਜੀ ਭੋਲੇ ਨੇ ਬੁੱਕ ਕਰਨਾ ਸੀ ਉਹ ਆ ਗਏ ਵਿਚਾਰੇ ਉਹ ਜਾਵੜੇ ਕੁਦਰਤੀ ਭੋਲੇ ਜਿਹੜਾ ਕੁਦਰਤੀ ਕਰਦਾ ਬੋਲਣਾ ਕੋਲ ਜਾਵੜੇ ਕਿਤੇ ਕੁਲਦੇ ਕਹਿੰਦੇ ਜੈ ਮਾਤਾ ਲਿਖ ਜੈ ਮਾਤਾ ਕਹਿੰਦਾ ਜੀ ਇੱਕ ਜਗਰਾਤਾ ਪਕਾਉਣਾ ਜੀ ਕਹਿੰਦਾ ਜੀ ਮੈਂ ਤਾਂ ਭੋਲਾ ਜੀ ਮੈਂ ਕੂਲਰ ਵਾਲਾ ਜੀ ਮੈਂ ਤਾਂ ਕੂਲਰ ਠੀਕ ਕਰਦਾ ਤੁਸੀਂ ਇਹ ਜਗਰਾਤਾ ਕਿਉਂ ਮਨ ਡਾਉਣ ਜਾਓ ਭੋਲਾ ਜੀ ਉਹ ਹੈ ਜੀ ਬਾਈ ਗੁਰਦਾਸ ਮਾਨ ਜੀ ਵਾਲੇ ਉਹਨਾਂ ਨਾਲ ਜਾਂਦੇ ਉਹ ਫੇਰ ਆਏ ਜੀ ਮੇਰੇ ਮਿਲ ਮਿਲੇ ਫੇਰ ਆਏ ਮੈਨੂੰ ਮਿਲਣ ਸੋ ਇਸ ਸਨ ਭੋਲਾ ਜੀ ਜਿਹੜੇ ਕਿ ਗੁਰਦਾਸ ਮਾਨ ਸਾਹਿਬ ਦੇ ਬਹੁਤ ਪੁਰਾਣੇ ਸਾਥੀ ਨੇ ਢੋਲਕੀ ਵੀ ਜਾਂਦੇ ਨੇ ਹਾਰਮੋਨੀਅਮ ਦੇ ਵੀ ਐਕਸਪਰਟ ਨੇ ਬੜੀ ਪੁਰਾਣੀ ਇਹਨਾਂ ਦੀ ਜੋੜੀ ਹੈਗੀ ਬਹੁਤ ਪੁਰਾਣਾ ਰਿਸ਼ਤਾ ਹੈਗਾ ਗੂੜਾ ਪਿਆਰ ਮਾਨ ਸਾਹਿਬ ਨਾਲ ਹੈਗਾ ਅਤੇ ਜਿਵੇਂ ਇਹਨਾਂ ਨੇ ਦੱਸਿਆ ਕਿ ਕਰੋਨਾ ਮਹਾਮਾਰੀ ਚੱਲਦੀ ਹੈ ਤਾਂ ਹਰ ਤਰ੍ਹਾਂ ਦੀ ਮਦਦ ਆਪਣੇ ਮਿਊਜ਼ੀਸ਼ੀਅਨ ਦੀ ਜਿਹੜੇ ਮਾਨ ਸਾਹਿਬ ਕਰ ਰਹੇ ਆ ਤਾਂ ਉਮੀਦ ਇਹ ਕਰ ਰਹੇ ਨੇ ਵਾਹਿਗੁਰੂ ਅੱਗੇ ਪ੍ਰਾਰਥਨਾ ਕਰ ਰਿਹਾ ਕਿ
जल्दी तो जल्दी ये कोरोना महामारी का संकट जो खत्म हो दोबारा जरा जिस तरीके फंक्शन करते कवरेज यानी जाते मेलियां ते जाते या साईं जी ते जाते उस तरीके फिर एक बार तैयार बैठे ने कि एक बार माहौल परमात्मा करे कि माहौल सुधरे माहौल ठीक हो फिर एक बार जी स्टेजों के उत्ते मान साहब तो होर तमाम जिहड़े म्यूजिशियन है उन्होंने गाने सुनने को मिल सकते हैं। कैमरामैन छपिंदर के नाल अमित शर्मा, डेली पोस्ट पंजाबी, बठिंडा। सत श्री अकाल। जे तुसी कैनेडा स्टूडेंट वीजे ते जाना चाहते हो पर आयल्स विच ओवरऑल तो 6 आ गए, एक विच 5.5 बैंड करके डरते हो, जां कैनेडा दा स्टूडेंट वीजा रिफ्यूज़ करवा बैठे हो, या स्टडी गैप ज़्यादा होने करके सोचते हो कि कितने रिफ्यूजल ना आ जाए, तो अज ही पिरामिड ई सर्विसिज़ नूं मिलो और कैनेडा जाने के अपने सुपने नूं साकार करो।